प्राइम पंजाबी देख रहे सारे ही दर्शकों का बहुत बहुत स्वागत। सो जिस तरह तुसीं जानते हो कि कोरोना वायरस ने सारी दुनिया के व्यापार से बहुत बुरा असर पाया, आओ जानते हैं वैसट लंडन विचले साउथ हॉल हेज ते सलाउ दे बिजनेस ते कोरोना असर किस तरह का रहा। लो जी, आपां हुण पहुंच चुके हैं वैसट लंडन दे विच देसी तड़का, ते आओ उन्हां दे नाल चल के आपां गलबात करदे हां ते जानदे हां कि कोविड-19 दे चलदे हां उन्हां दे बिजनेस ते किदां अफेक्ट होया। सत श्री अकाल जी, स्वागत है स्वागत है थोड़ा प्राइम पंजाबी ते। ते असी जानना चाहते हाँ भी कोविड-19 के चलद थोड़े बिजनेस से की इफेक्ट होया। भाई जी, कोविड-19 के चलद बिजनेस तो बिल्कुल ही डाउन हो गया जी। सारे सिर्फ साडा ही नहीं कि पूरे मेरे ख्याल कि पूरे वर्ल्ड ही बहुत डाउन हो गया। साडा बिजनेस तो तुम समझ लो कि 100-10-15% रह गया सिर्फ। मैं जिदा देख रहा भी थोड़ा सारा कुछ जिदा सिटिंग का सिटिंग एरिया सारा बंद किया हो, हाँ जी बिल्कुल जी। हम तो सिर्फ आप दो बंदे काम कर रहे हैं जी इतने, नहीं तो नॉर्मली साढ़े इतने 8-9 बंदे स्टाफ दे आ, सिर्फ दो बंदे ना काम चल रहा साडा जी। ते कदों तो तुसी प्लानिंग कर रहे हो भी कदों तो तुसी रीओपन कर रहे हो? अजे तक सानू कोई इंस्ट्रक्शन आई नहीं कोई गवर्नमेंट वालों, तो हजे तो आई डोंट थिंक सो। आप सुनिया तो है कि 4th of July में खुलेगा, पर आई डोंट थिंक सो क्योंकि सानू कोई कन्फर्मेशन नहीं हैगी उहदी इस वक्त जी। ये असी आए सी इतने देसी तड़का जो कि वैसट लंडन दे विच आ, उन्हां तों असी जाणिया कि कोविड-19 का उन्हां ते की इफेक्ट होया उन्हां दे बिजनेस ते ते किद्दां उन्हां दे इंप्लॉइज़ दे नाल उह किद्दां मैनेज कर रहे ने। लो जी, हुण आपां चलदे चलदे पहुँच चुके हैं जी वैसट लंडन दे कुलचा एक्सप्रैस ते, ते आओ चल के इन्हां नूं जानदे हैं भी करोना वायरस दे चलदे हैं इन्हां दे बिजनेस ते की इफेक्ट होया। सत श्री अकाल भाजी। सत श्री अकाल जी। सब तो पहला भाजी तुहाडा नाम? रविंदर सिंह सरन जी। रविंदर सिंह जी, तुहाडा बहुत बहुत स्वागत है प्राइम पंजाबी ते। असीं छोटा जिहा सर्वे कर रहे हैं ते जान रहे हैं भी करोना वायरस दे चलदे हैं बिजनेस से की इफेक्ट होया, थोड़े काम से की इफेक्ट होया जी करोना वायरस से चल। पहले पहले सारे प्राइम पंजाबी टीवी का सारे सत श्री अकाल जी। तो एक्चुअली असी जे आप कोविड-19 तो पहलों जाइए तो आप बहुत बिजी सीगे सच्ची कि आई थिंक मोस्टली असी देखिया सीगा स्टार्टिंग ऑफ द ईयर जरा जनवरी का महीना सी, जनवरी तो बाद जरा फरवरी चढ़िया सी आपां नोटिस किया जिहड़े साडे कस्टमर भी आउंदे सीगे ते जिहड़ा आपां भी नोट किया भी बहुत ही ज़्यादा बिजी हो गया सी। ओबवियसली आपां यूरो तो बाहर जदों यूरो तो बाहर आए उदों सारे सानू कस्टमर भी कहिंदे आपां भी बिजी हो गए, पर अनफॉर्चुनेटली जदों मार्च का महीना चढ़िया तो जदों कोविड-19 आ गई उन्हें बहुत ही ज़्यादा फर्क पा दिता सारे कामों नूं सारयां नूं। हुण सानू ओह ही जिहड़े कस्टमर कहिंदे सी आ के बिजी आ ਉਹੀ ਹੁਣ ਕਹਿੰਦੇ ਵੀ ਕਰੋਨਾ ਵਾਇਰਸ ਦੇ ਚੱਲਦਿਆਂ ਤੁਹਾਡੇ ਬਿਜ਼ਨਸ ਮੈਂ ਦੇਖ ਰਿਹਾ ਵੀ ਆ ਸਾਰੇ ਟੇਬਲ ਟੂਬਲ ਇੱਦਾਂ ਪਏ ਆ, ਤਾਂ ਤੁਹਾਨੂੰ ਗਵਰਨਮੈਂਟ ਵੱਲੋਂ ਵੀ ਕੋਈ ਸਪੋਰਟ ਮਿਲੀ ਇਸ ਚੀਜ਼ ਨੂੰ ਲੈ ਕੇ? ਗਵਰਨਮੈਂਟ ਵੱਲੋਂ ਸਪੋਰਟ ਦਿੱਤੀ ਉਹਨਾਂ ਨੇ, ਮਤਲਬ ਜਿੱਦਾਂ ਸਾਡੇ ਜਿਹੜੇ ਰੇਟਸ ਹੁੰਦੇ ਬਿਜ਼ਨਸ ਰੇਟਸ ਉਹ ਉਹਨਾਂ ਨੇ ਮਾਫ਼ ਕਰ ਦਿੱਤੇ ਥੋੜ੍ਹੀ ਹੈਲਪ ਕਰਨ ਨੂੰ, ਪਰ ਅਨਫੋਰਚੁਨੇਟਲੀ ਫੁੱਲ ਸਪੋਰਟ ਨਹੀਂ ਮਿਲਦੀ ਉਹ ਕਰਕੇ ਸਾਨੂੰ। ਇਸ ਲਈ ਬਿਜ਼ਨਸ ਆਪਾਂ ਇਹ ਡਿਸੀਜਨ ਲਿਆ ਸੀਗਾ ਮਾਰਚ ਦੇ ਮਹੀਨੇ 'ਚ ਜਦੋਂ ਕੋਵਿਡ-19 ਲੋਕਡਾਊਨ ਅਕਰ ਹੋਇਆ ਸੀ ਗੌਰਮੈਂਟ ਵੱਲੋਂ, ਅਤੇ ਅਸੀਂ ਡਿਸੀਜਨ ਲੈ ਲਿਆ ਸੀ ਸਾਰਿਆਂ ਨੇ ਰਲ ਕੇ ਵੀ ਨਹੀਂ ਅਸੀਂ ਖੁੱਲ੍ਹੇ ਹੀ ਰੱਖਣੇ ਆ ਵੀ ਜਿੱਥੋਂ ਆਪਾਂ ਆਪਣੇ ਖਰਚੇ ਤੋਰ ਸਕੀਏ। ਆਲ ਓਵਰ ਤੁਸੀਂ ਗਵਰਨਮੈਂਟ ਦੀ ਜਿਹੜੀ ਸਪੋਰਟ ਸਕੀਮ ਆ ਤੁਸੀਂ ਉਹਦੇ ਤੋਂ ਕਿੰਨੇ ਕੁ ਸੈਟਿਸਫਾਈਡ ਹੋ? ਆਈ ਮੀਨ ਯੈਸ, ਅਲਟੀਮੇਟਲੀ ਹੈਲਪ ਤਾਂ ਕੀਤੀ ਹੈ ਗਵਰਨਮੈਂਟ ਨੇ, ਆਈ ਮੀਨ 50-50 ਸੈਟਿਸਫਾਈਡ ਹੈਗੇ ਹਾਂ ਆਪਾਂ, ਆਈ ਮੀਨ ਸਪੋਰਟ ਕੀਤੀ ਹੈ, ਬਟ ਓਬਵੀਅਸਲੀ ਉਹਨਾਂ ਨੇ ਉਹ ਲਿਮਿਟ ਦਿੱਤਾ ਹੋਇਆ ਵੀ ਜਿੱਥੋਂ ਤੱਕ ਆਪਾਂ ਤੁਹਾਨੂੰ ਉਹ ਸਪੋਰਟ ਦੇਣੀ ਆ, ਪਰ ਬਾਕੀ ਸਾਡੇ ਹੱਥ ਵਾਸਤੇ ਆ ਵੀ ਕਿੱਦਾਂ ਅਸੀਂ ਉਹਨੂੰ ਕੈਰੀ ਆਨ ਰੱਖਣਾ ਬਿਜ਼ਨਸ ਨੂੰ ਸਰਵਾਈਵ ਕਰਨ ਨੂੰ। ਜਿਹੜਾ ਤੁਹਾਡਾ ਸਟਾਫ ਮੈਂਬਰ ਸੀ ਜਿਹੜੇ ਤੁਹਾਡੇ ਸਟਾਫ ਆ ਜਿਹੜੇ ਤੁਹਾਡੇ ਵਰਕਰ ਆ ਉਹਨਾਂ ਦੇ ਨਾਲ ਤੁਸੀਂ ਕਿੱਦਾਂ ਮੈਨੇਜ ਕਰ? ਓਬਵੀਅਸਲੀ ਜੇ ਤੁਹਾਡੀ ਸੇਲ ਨੂੰ ਫਰਕ ਪਿਆ ਹੈ ਤਾਂ ਤੁਹਾਡੇ ਜਿਹੜਾ ਸਟਾਫ ਮੈਂਬਰ ਉਹ ਪੂਰੇ ਆ ਰਹੇ ਆ ਜਾਂ ਉਹਨਾਂ ਨੂੰ ਤੁਸੀਂ ਕਿੱਦਾਂ ਮੈਨੇਜ ਕਰ ਰਹੇ ਹੋ? ਅਸਲ 'ਚ ਅਸੀਂ ਐਕਚੁਲੀ ਨਾ ਕੀ ਹੋਇਆ ਸੀ ਬਿਕੋਜ਼ ਓਬਵੀਅਸਲੀ ਜਿਹੜੇ ਕੋਵਿਡ-19 ਦੇ ਉਹ ਹੈਗੇ ਆ ਸਾਨੂੰ ਫੋਲੋ ਕਰਨੇ ਪੈਂਦੇ ਰੂਲਸ, ਸੋ ਅਸੀਂ ਉਹ ਹੀ ਜਿਹੜੇ ਰੂਲ ਸੀਗੇ ਅਸੀਂ ਇੱਥੇ ਇੰਪਲੀਮੈਂਟ ਕੀਤੇ। ਸੋ ਫੋਰ ਐਗਜ਼ਾਮਪਲ ਜਿਹੜੀ ਆਪਾਂ ਅੱਜ ਹੇਜ਼ ਵਾਲੀ ਬ੍ਰਾਂਚ ਸਾਡੀ ਕੁਲਚਾ ਐਕਸਪ੍ਰੈਸ ਵਿੱਚ ਖੜ੍ਹੇ ਹਾਂ,
ਆਪਾਂ ਇੱਥੇ ਇੱਕ ਟਾਈਮ 8 ਜਣੇ ਹੁੰਦੇ ਸੀਗੇ ਕੰਮ ਕਰਦੇ ਤੇ ਹੁਣ ਅੱਜ ਉਹ ਹਿਸਾਬ ਲਾ ਲਓ 3 ਜਣੇ ਆ ਕਿਉਂਕਿ ਆਪਾਂ ਉਹ ਵੀ ਗਾਈਡਲਾਈਨ ਸਾਰੀਆਂ ਫੁੱਲੀ ਫੋਲੋ ਕਰ ਰਹੇ ਹਾਂ ਉਹ ਸਟਾਫ ਤੁਹਾਡੇ ਨਾਲ ਸਟਿਲ ਜੁੜਿਆ ਹੋਇਆ ਤੁਹਾਨੂੰ ਅਪਰੋਚ ਕਰ ਰਹੇ ਆ ਜਾਂ ਰੀਓਪਨਿੰਗ ਦੇ ਤੁਹਾਡੇ ਕੀ ਪਲਾਨ ਨੇ ਅਸੀਂ ਐਕਚੁਅਲੀ ਕੀ ਕੀਤਾ ਆ ਸਾਰਿਆਂ ਦੀ ਹੈਲਪ ਤੇ ਸਪੋਰਟ ਕਰਨ ਨੂੰ ਸਟਾਫ ਦੀ ਅਸੀਂ ਸਾਰਿਆਂ ਦਾ ਇੱਕ ਡੇ ਔਨ ਐਂਡ ਡੇ ਆਫ ਜਿੱਦਾਂ ਸਕੈਜੂਲ ਦੇ ਵਿੱਚ ਪਾਤਾ ਸੀ ਵੀ ਕੋਈ ਇੱਦਾਂ ਨਾ ਜਿੱਦਾਂ ਕਿਸੇ ਨੂੰ ਪੂਰਾ ਨਹੀਂ ਘਰ ਬਿਠਾਇਆ ਜਿੱਦਾਂ ਤੁਸੀਂ ਘਰੇ ਬੈਠੇ ਰਹੋ ਵੀ ਆਪਾਂ ਸਾਰਿਆਂ ਨੂੰ ਸਪੋਰਟ ਕੀਤਾ ਸਟਾਫ ਰੀਓਪਨਿੰਗ ਦੇ ਤੁਹਾਡੇ ਕੀ ਪਲਾਨ ਆ ਵੀ ਕਦੋਂ ਤੋਂ ਤੁਸੀਂ ਬੈਕ ਟੂ ਨੋਰਮਲ ਹੋ ਰਹੇ ਹੋ ਹੁਣ ਅਸੀਂ ਓਬਵੀਅਸਲੀ ਆਪਾਂ ਹੈਗੇ ਲੈਜੈਂਡ ਇੰਡਸਟਰੀ ਦੇ ਵਿੱਚ ਅਤੇ ਅਸੀਂ ਹੁਣ ਆਪਾਂ ਉਹ ਸਾਨੂੰ ਥੋੜ੍ਹੇ ਖਬਰਾਂ ਮਿਲੀਆਂ ਵੀ ਇਸ ਟਾਈਮ ਪਰ ਪੱਕੀ ਨਹੀਂ ਮਿਲੀ ਵੀ ਇਹ ਡੇਟ ਨੂੰ ਤੁਹਾਡਾ ਇਹ ਖੁੱਲ੍ਹਣਾ ਆ ਕਰਕੇ ਜਿਹੜੇ ਆਊਟਸਾਈਡ ਜਿਹੜੇ ਉਹ ਹੈਗੇ ਏਰੀਏਜ਼ ਉਹ ਖੋਲ੍ਹ ਰਹੇ ਆ ਪਰ ਜਿਹੜੇ ਕਲੋਜ਼ਡ ਜਿੱਦਾਂ ਸਾਡਾ ਹੈਗਾ ਸਾਡੇ ਕੋਲ ਆਊਟਸਾਈਡ ਸਿਟਿੰਗ ਏਰੀਆ ਹੈ ਨਹੀਂ ਉਹ ਕਰਕੇ ਉਹ ਖੋਲ੍ਹ ਰਹੇ ਪਰ ਇਹਨਾਂ ਦਾ ਸਾਡਾ ਜਿਹੜਾ ਲਾਸਟ ਔਨ ਦਾ ਲਿਸਟ ਆ ਸੋ ਹੋਪਫੁਲੀ ਆਈ ਥਿੰਕ ਮੈਨੂੰ ਅਬਾਊਟ ਮੰਥਸ ਟਾਈਮ 2 ਮੰਥਸ ਟਾਈਮ ਪਰ ਸਾਨੂੰ ਕੋਈ ਹਾਲੇ ਖਬਰ ਨਹੀਂ ਮਿਲੀ ਹਾਲੇ ਸਾਨੂੰ ਕੋਈ ਗੌਰਮੈਂਟ ਵੱਲੋਂ ਇਹ ਸੀਗੇ ਜੀ ਰਵਿੰਦਰ ਸਿੰਘ ਜੀ ਫਰੋਮ ਕੁਲਚਾ ਐਕਸਪ੍ਰੈਸ ਤੋਂ ਅਤੇ ਆਓ ਆਪਾਂ ਹੋਰ ਬਿਜ਼ਨਸਮੈਨ ਦੇ ਚੱਲ ਕੇ ਆਪਾਂ ਗੱਲਬਾਤ ਕਰਦੇ ਹਾਂ ਤੁਸੀਂ ਜੁੜੇ ਰਹੋ ਮੈਨੂੰ ਲਓ ਜੀ ਆਪਾਂ ਹੁਣ ਪਹੁੰਚੇ ਹਾਂ ਹੇਜ਼ ਦੇ ਵਿੱਚ ਪਿੰਕ ਸਿਟੀ ਅਤੇ ਜਾਣਦਿਆਂ ਕਰੋਨਾ ਵਾਇਰਸ ਦਾ ਇਹਨਾਂ ਦੇ ਬਿਜ਼ਨਸ 'ਤੇ ਕੀ ਇਫੈਕਟ ਹੋਇਆ ਪਹਿਲਾਂ ਤਾਂ ਜੀ ਸਵਾਗਤ ਆ ਪ੍ਰਾਈਮ ਪੰਜਾਬੀ ਦਾ ਤੁਹਾਡਾ ਥੈਂਕ ਯੂ ਭਾਈ ਜੀ ਥੈਂਕ ਯੂ ਵੈਰੀ ਮੱਚ ਜੀ ਕਰੋਨਾ ਵਾਇਰਸ ਦੇ ਚੱਲਦਿਆਂ ਤੁਹਾਡੇ ਬਿਜ਼ਨਸ 'ਤੇ ਕੀ ਇਫੈਕਟ ਹੋਇਆ ਜੀ ਬਿਜ਼ਨਸ ਤਾਂ ਇਹ ਹੈ ਜੀ 2 ਮਹੀਨੇ ਤਾਂ ਅਸੀਂ ਬੰਦ ਰਹੇ ਹਾਂ ਹੈ ਨਾ ਹੁਣ ਮਤਲਬ ਖੋਲ੍ਹਿਆ ਜਦੋਂ ਦਾ ਅਤੇ ਟੇਕ ਵੀ ਇਕੱਲਾ ਚੱਲ ਰਿਹਾ ਅਤੇ ਹੁਣ ਅਸਰ ਤਾਂ ਉਦੋਂ ਹੋਊਗਾ ਜਦੋਂ ਬੈਕ ਟੂ ਸਾਰਾ ਨੋਰਮਲ ਹੋਊਗਾ ਉਦੋਂ ਪਤਾ ਲੱਗੂਗਾ ਕਿ ਕੀ ਅਸਰ ਪਰ ਮੇਰੇ ਖਿਆਲ ਨਾਲ ਕਾਫੀ ਬਹੁਤ ਜ਼ਿਆਦਾ ਅਸਰ ਹੋਣਾ ਹੈ ਅਤੇ ਗੌਰਮੈਂਟ ਤੋਂ ਤੁਹਾਨੂੰ ਕੋਈ ਸਪੋਰਟ ਮਿਲੀ ਇਸ ਚੀਜ਼ ਨੂੰ ਲੈ ਕੇ ਹਾਂਜੀ ਸਪੋਰਟ ਤਾਂ ਜਿੰਨੀ ਕੁ ਕਰ ਸਕਦੇ ਸੀ ਉਹਨਾਂ ਨੇ ਕੀਤੀ ਉਹਨਾਂ ਦਾ ਵੀ ਥੈਂਕ ਯੂ ਆ ਉਹਨਾਂ ਨੇ ਸਪੋਰਟ ਕੀਤੀ ਹੈ ਬਟ ਬਹੁਤਾ ਜ਼ਿਆਦਾ ਟਾਈਮ ਵਾਸਤੇ ਨਹੀਂ ਹੈਗੀ ਕਿਉਂਕਿ ਕਰਨਾ ਤਾਂ ਪੈਣਾ ਹੀ ਆਪ ਨੂੰ ਹੀ ਅਖੀਰ 'ਤੇ ਸਪੋਰਟ 'ਤੇ ਤਾਂ ਆਪਾਂ ਰਹਿ ਨਹੀਂ ਸਕਦੇ ਨਾ ਇਹਨਾਂ ਦੇ ਮੁਤਾਬਕ ਇਹਨਾਂ ਦੇ ਬਿਜ਼ਨਸ ਨੂੰ ਵੀ ਜਿਹੜਾ ਕਰੋਨਾ ਵਾਇਰਸ ਦਾ ਕਾਫੀ ਇਫੈਕਟ ਹੋਇਆ ਜਿੱਦਾਂ ਤੁਸੀਂ ਦੇਖ ਸਕਦੇ ਹੋ ਜਿਹੜਾ ਸਾਰਾ ਸਿਟਿੰਗ ਏਰੀਆ ਜਿਹੜਾ ਸਾਰਾ ਫਰਨੀਚਰ ਆ ਉਹ ਪੈਕਅਪ ਕੀਤਾ ਹੋਇਆ ਅਤੇ ਤੁਸੀਂ ਬਣੇ ਰਹੋ ਮੇਰੇ ਨਾਲ ਆਪਾਂ ਹੁਣ ਪਹੁੰਚੇ ਹਾਂ ਹੇਜ਼ ਦੇ ਵਿੱਚ ਸਨਰਾਈਜ਼ ਮੀਟ ਐਂਡ ਪੋਲਟਰੀ ਅਤੇ ਚੱਲ ਕੇ ਪੁੱਛਦੇ ਹਾਂ ਇਹਨਾਂ ਦੇ ਬਿਜ਼ਨਸ 'ਤੇ ਕੀ ਇਫੈਕਟ ਹੋਇਆ ਕਿਉਂਕਿ ਮੀਟ ਵਾਲੀਆਂ ਕਈ ਸ਼ੋਪਾਂ ਜਿਹੜੀਆਂ ਸੀ ਉਹ ਕੰਟੀਨਿਊ ਹੀ ਖੁੱਲ੍ਹਦੀਆਂ ਸੀ ਅਤੇ ਕਸਟਮਰ ਆ ਰਹੇ ਸੀਗੇ ਅਤੇ ਉਹਨਾਂ ਤੋਂ ਚੱਲ ਕੇ ਪੁੱਛਦੇ ਹਾਂ ਵੀ ਕੀ ਇਫੈਕਟ ਹੋਇਆ ਬਿਜ਼ਨਸ 'ਤੇ ਸਤਿ ਸ਼੍ਰੀ ਅਕਾਲ ਭਾਅ ਜੀ ਸਤਿ ਸ਼੍ਰੀ ਅਕਾਲ ਜੀ ਸਭ ਤੋਂ ਪਹਿਲਾਂ ਭਾਅ ਜੀ ਤੁਹਾਡਾ ਨਾਂ ਲਖਵੀਰ ਸਿੰਘ ਲਖਵੀਰ ਸਿੰਘ ਜੀ ਅਸੀਂ ਪ੍ਰਾਈਮ ਪੰਜਾਬੀ ਟੀ ਵੀ ਤੋਂ ਇੱਕ ਅਸੀਂ ਸਰਵੇ ਕਰ ਰਹੇ ਹਾਂ ਕਿ ਕਰੋਨਾ ਵਾਇਰਸ ਦੇ ਚੱਲਦਿਆਂ ਬਿਜ਼ਨਸ 'ਤੇ ਕੀ ਇਫੈਕਟ ਹੋਏ ਤੁਹਾਡੇ ਬਿਜ਼ਨਸ 'ਤੇ ਕੀ ਇਫੈਕਟ ਹੋਏ ਥੋੜ੍ਹਾ ਇਫੈਕਟ ਹੋਇਆ ਜੀ ਵੈਸੇ ਮੀਡੀਅਮ ਹੀ ਆ ਨਾ ਕੁਆਇਟ ਆ ਨਾ ਬਿਜੀ ਆ ਨੋਰਮਲ ਚੱਲ ਰਿਹਾ ਗੌਰਮੈਂਟ ਵੱਲੋਂ ਕੋਈ ਸਪੋਰਟ ਮਿਲੀ ਤੁਹਾਨੂੰ ਹਾਂਜੀ ਗੌਰਮੈਂਟ ਹਾਂਜੀ ਗੌਰਮੈਂਟ ਨੇ ਸਪੋਰਟ ਕੀਤਾ ਜੀ ਹਾਂਜੀ ਇਹ ਆਏ ਸੀ ਆਪਾਂ ਜੀ ਸਨਰਾਈਜ਼ ਮੀਟ ਹੇਜ਼ ਦੇ ਵਿੱਚ ਅਤੇ ਆਪਾਂ ਉਹਨਾਂ ਤੋਂ ਜਾਣਿਆ ਵੀ ਉਹਨਾਂ ਦੇ ਬਿਜ਼ਨਸ 'ਤੇ ਕੀ ਇਫੈਕਟ ਹੋਇਆ ਅਤੇ ਆਪਾਂ ਹੋਰ ਬਿਜ਼ਨਸਮੈਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਤੁਸੀਂ ਜੁੜੇ ਰਹੋ ਮੈਨੂੰ ਲਓ ਜੀ ਹੁਣ ਆਪਾਂ ਚੱਲਦੇ ਚੱਲਦੇ ਪਹੁੰਚ ਚੁੱਕੇ ਹਾਂ ਸਲਾਓ ਦੇ ਵਿੱਚ ਕਿਉਂਕਿ ਕਰੋਨਾ ਵਾਇਰਸ ਦੇ ਦੌਰਾਨ ਜਿਹੜੀਆਂ ਮੀਟ ਸ਼ੋਪ ਸੀਗੀਆਂ ਉਹ ਖੁੱਲ੍ਹੀਆਂ ਸੀ ਅਤੇ ਆਪਾਂ ਜਾਣਦੇ ਹਾਂ ਇਹਨਾਂ ਤੋਂ ਵੀ ਇਹਨਾਂ ਦੇ ਬਿਜ਼ਨਸ ਨੂੰ ਵੀ ਕਰੋਨਾ ਵਾਇਰਸ ਨੇ ਇਫੈਕਟ ਕੀਤਾ ਅੱਜ ਉਹ ਚੱਲ ਕੇ ਇਹਨਾਂ ਨਾਲ ਵੀ ਕਰਦੇ ਗੱਲਬਾਤ ਸਤਿ ਸ਼੍ਰੀ ਅਕਾਲ ਭਾਅ ਜੀ ਸਭ ਤੋਂ ਪਹਿਲਾਂ ਭਾਅ ਜੀ ਤੁਹਾਡਾ ਨਾਂ ਮੇਰਾ ਨਾਂ ਪਾਲ ਸਿੰਘ ਖੰਗੂੜਾ ਪਿੰਡ ਮਾਲਾ ਪਾਲ ਸਿੰਘ ਜੀ ਤੁਹਾਡਾ ਬਹੁਤ ਬਹੁਤ ਸਵਾਗਤ ਆ ਪ੍ਰਾਈਮ ਪੰਜਾਬੀ 'ਤੇ ਅਸੀਂ ਜਾਣਨਾ ਚਾਹੁੰਦੇ ਕਿ ਕਰੋਨਾ ਵਾਇਰਸ ਦੇ ਦੌਰਾਨ ਵੀ ਸ਼ੋਪਾਂ ਖੁੱਲ੍ਹੀਆਂ ਸੀ ਤੁਹਾਡੇ ਬਿਜ਼ਨਸ ਨੂੰ ਕੋਈ ਇਫੈਕਟ ਹੋਇਆ ਮੀਟ ਸ਼ੋਪਾਂ ਨਹੀਂ ਭਾਅ ਜੀ ਸਾਨੂੰ ਕੋਈ ਇਫੈਕਟ ਨਹੀਂ ਹੋਇਆ ਅਸੀਂ ਨੋਰਮਲ ਨਾਲੋਂ ਵੱਧ ਕੰਮ ਕੀਤਾ ਓਕੇ ਅਤੇ ਲੋਕ ਸਟਿਲ ਮੀਟ ਬਾਏ ਕਰਦੇ ਸੀ ਜਿੱਦਾਂ ਕਰੋਨਾ ਵਾਇਰਸ ਦਾ ਇੰਨਾ ਜ਼ਿਆਦਾ ਲੋਕਾਂ ਦੇ ਵਿੱਚ ਡਰ ਫੈਲਿਆ ਹੋਇਆ ਅਤੇ ਸਟਿਲ ਜਿੱਦਾਂ ਸ਼ੋਪ ਤੁਹਾਡੀ ਨੋਰਮਲ ਚੱਲਦੀ ਰਹੀ ਹਾਂਜੀ ਭਾਅ ਜੀ ਅਤੇ ਲੋਕਾਂ ਨੇ ਖਾਣਾ ਤਾਂ ਹੈ ਕੁਛ ਨਾ ਕੁਛ ਡਰਦੇ ਆ ਪਰ ਸੋਸ਼ਲ ਡਿਸਟੈਂਸ ਰੱਖ ਕੇ ਤਾਂ ਲੋਕ ਖਰੀਦਦੇ ਤੁਹਾਨੂੰ ਕੀ ਲੱਗਦਾ ਵੀ ਕਿਉਂ ਨਹੀਂ ਇਸ ਚੀਜ਼ ਦਾ ਅਸਰ ਪਿਆ ਲੋਕਾਂ ਦੇ ਉੱਤੇ ਵੀ ਕਰੋਨਾ ਵਾਇਰਸ ਦਾ ਭਾਅ ਜੀ ਅਸਰ ਤਾਂ ਨਹੀਂ ਪਿਆ ਕਿ ਲੋਕ ਸਾਰੇ ਘਰ ਸੀਗੇ ਅੱਗੇ ਲੋਕ ਬਾਹਰ ਚਲੇ ਜਾਂਦੇ ਛੁੱਟੀਆਂ 'ਤੇ ਜਾਂਦੇ ਆ ਕੋਈ ਰੈਸਟੋਰੈਂਟ 'ਤੇ ਜਾਂਦਾ ਕੋਈ ਕਿਤੇ ਜਾਂਦਾ ਆ ਹੁਣ ਲੋਕ ਸੀਗੇ ਘਰ ਅਤੇ ਘਰ ਲੋਕਾਂ ਨੇ ਕੁਛ ਨਾ ਕੁਛ ਖਾਣਾ ਤਾਂ ਹੈ ਪਹਿਲਾਂ ਦੀ ਤਰ੍ਹਾਂ ਤੁਹਾਡੀ ਸ਼ੋਪ ਬਿਜ਼ੀ ਸੀ ਪਹਿਲਾਂ ਨਾਲੋਂ ਜ਼ਿਆਦਾ ਹੀ ਹੈ ਜੀ ਇਹਨਾਂ ਦੇ ਕਹਿਣ ਦੇ ਮੁਤਾਬਕ ਇਹਨਾਂ ਦਾ ਜਿਹੜਾ ਬਿਜ਼ਨਸ ਆ ਪਹਿਲਾਂ ਦੇ ਨਾਲੋਂ ਜ਼ਿਆਦਾ ਹੈਗਾ ਅਤੇ ਆਪਾਂ ਚੱਲ ਕੇ ਹੋਰ ਸ਼ੋਪਾਂ ਦੇ ਨਾਲ ਹੋਰ ਬਿਜ਼ਨਸਮੈਨਾਂ ਦੇ ਨਾਲ ਕਰਦੇ ਹਾਂ ਗੱਲਬਾਤ ਤੁਸੀਂ ਜੁੜੇ ਰਹੋ ਮੇਰੇ ਨਾਲ ਸਤਿ ਸ਼੍ਰੀ ਅਕਾਲ ਭਾਅ ਜੀ ਸਭ ਤੋਂ ਪਹਿਲਾਂ ਜੀ ਤੁਹਾਡਾ ਨਾਮ ਵਿਲਸਨ ਪੰਸੀ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ ਪ੍ਰਾਈਮ ਪੰਜਾਬੀ 'ਤੇ ਅਸੀਂ ਇੱਕ ਸਰਵੇ ਕਰ ਰਹੇ ਹਾਂ ਅਤੇ ਜਾਣ ਰਹੇ ਹਾਂ ਕਰੋਨਾ ਵਾਇਰਸ 'ਤੇ ਚੱਲਦੇ ਹਾਂ ਬਿਜ਼ਨਸ 'ਤੇ ਕੀ ਇਫੈਕਟ ਹੋਇਆ ਤੁਹਾਡੇ ਬਿਜ਼ਨਸ 'ਤੇ ਕੋਈ ਇਫੈਕਟ ਹੋਇਆ ਕਰੋਨਾ ਵਾਇਰਸ ਕੋਈ ਇਫੈਕਟ ਨਹੀਂ ਹੋਇਆ ਸ਼ੋਪ ਨੋਰਮਲ ਦੀ ਤਰ੍ਹਾਂ ਖੁੱਲ੍ਹਦੀ ਰਹੀ ਹਾਂ ਨੋਰਮਲ ਦੀ ਤਰ੍ਹਾਂ ਖੁੱਲ੍ਹਦੀ ਰਹੀ ਅਤੇ ਜਿਹੜੀਆਂ ਗੌਰਮੈਂਟ ਦੀਆਂ ਹੈਗੀਆਂ ਵੀ ਸੋਸ਼ਲ ਡਿਸਟੈਂਸਿੰਗ ਦਾ ਜਿਹੜੇ ਉਹਨਾਂ ਦੇ ਗਾਈਡਲਾਈਨਸ ਆ ਉਹ ਤੁਸੀਂ ਕਿੱਦਾਂ ਫੋਲੋ ਕਰਦੇ ਅਸੀਂ ਉਹਨਾਂ ਦੇ ਫੋਲੋ ਬਿਲਕੁਲ ਸਹੀ ਕਰਦੇ ਜਿੱਦਾਂ ਉਹਨਾਂ ਨੇ ਕਿਹਾ ਸਾਨੂੰ
ਤੇ ਬਿਜ਼ਨਸ ਤੁਹਾਡਾ ਨੋਰਮਲੀ ਚੱਲਦਾ ਰਿਹਾ? ਨੋਰਮਲ ਚੱਲਦਾ ਰਿਹਾ। ਲਓ ਜੀ, ਇਹ ਸੀਗੇ ਅਸੀਂ ਸਲਾਓ ਦੇ ਵਿੱਚ ਆਏ ਸੀ, ਇਹਨਾਂ ਦੇ ਬਿਜ਼ਨਸ ਜਿੱਦਾਂ ਨੋਰਮਲ ਦੀ ਤਰ੍ਹਾਂ ਹੀ ਚੱਲਦਾ ਰਿਹਾ ਅਤੇ ਆਪਾਂ ਹੋਰ ਸਟੋਰੀਆਂ ਕਵਰ ਕਰਦੇ ਹਾਂ, ਤੁਸੀਂ ਜੁੜੇ ਰਹੋ ਮੇਰੇ ਨਾਲ।